ਮੇਰਾ ਨਾਮ ਭਾਜੀ ਰਵੀ ਕੁਮਾਰ ਹੈ ਤੇ ਇੱਥੇ ਗੱਡੀ ਖੜੀ ਢਾਡੀ ਖੜੀ ਸੀ ਜੀ ਭਾਜੀ ਬਿਲਕੁਲ ਇਹ ਮੇਰੇ ਵੱਡੇ ਬ੍ਰਦਰ ਸ਼ਸ਼ੀ ਕੁਮਾਰ ਜੀ ਸ਼ਸ਼ੀ ਸ਼ਾਇਦ ਹੈ ਉਹਨਾਂ ਦਾ ਨਾਮ ਉਹ ਬਕਾਇਦਾ ਸਿੰਗਰ ਨੇ ਹਨਾ ਸੂਫੀ ਗਾਇਕ ਹੈ ਨਾਲੇ ਮਾਤਾ ਰਾਣੀ ਦੇ ਜਗਰਾਤੇ ਕਰਦੇ ਇਹ ਮਾੜਾ ਮੋਟਾ ਆਪਣਾ ਰੋਟੀ ਦਾ ਮਸਲਾ ਹਨਾ ਲੈ ਲੈਂਦੇ ਆ ਬਹੁਤ ਇੱਕ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ ਸਾਡੀ ਗੱਡੀ ਰਾਤੀ ਕਿੰਨੇ ਵਜੇ ਖੜੀ ਕੀਤੀ ਸੀ ਗੱਡੀ ਇੱਥੇ ਭਾਜੀ ਸਾਡੀ ਇੱਥੇ ਪਿਛਲੇ 15 ਸਾਲ ਤੋਂ ਗੱਡੀਆਂ ਖੜੀਆਂ ਰਹਿੰਦੀਆਂ ਪਹਿਲਾਂ ਸਾਡੇ ਕੋਲ ਆਲਟੋ ਸੀ ਉਸ ਤੋਂ ਬਾਅਦ ਸਵਿਫਟ ਸੀ ਹੁਣ ਮਾੜਾ ਮੋਟਾ ਮਿਹਨਤ ਕਰਕੇ ਅਸੀਂ ਇਹ ਗੱਡੀ ਲਈ ਬ੍ਰੈਂਡ ਨਿਊ ਕਢਾਈ ਸੀ ਪਿਛਲੇ ਕੁਛ ਇਹ ਤੇ ਸਾਡੀ 4-5 ਸਾਲ ਹੋ ਗਏ ਗੱਡੀ ਇੱਥੇ ਹੀ ਲੱਗੀ ਰਹਿੰਦੀ ਆ ਪਿਛਲੇ ਕੁਛ ਦਿਨਾਂ ਤੋਂ ਜਦੋਂ ਦੇ ਇਲੈਕਸ਼ਨ ਖਤਮ ਹੋਏ ਉਦੋਂ ਦੀ ਪਤਾ ਨਹੀਂ ਅਸੀਂ ਕਿਸੇ ਨੂੰ ਕੀ ਕਹਿਤਾ ਕੀ ਨਹੀਂ ਕੀਤਾ ਝਾੜੂ ਨੂੰ ਵੋਟ ਪਾਤੀ ਝਾੜੂ ਦੀ ਵੋਟ ਜਿਹੜੀ ਉਹ ਕਿਸੇ ਨੂੰ ਪਚੀ ਨਹੀਂ ਜਾਂ ਕੀ ਹੋਇਆ ਕੀ ਨਹੀਂ ਸਾਡੇ ਨਾਲ ਕਿਸੇ ਨੇ ਕੀ ਦੁਸ਼ਮਣੀ ਕੱਢੀ ਅਸੀਂ ਕਿਸੇ ਦਾ ਨਾਮ ਨਹੀਂ ਲੈਣ ਦੇ ਪਤਾ ਵੀ ਆ ਸਾਨੂੰ ਸਾਰਾ ਕੁਛ ਮਤਲਬ ਸ਼ੱਕ ਵੀ ਆ ਜਾਂ ਅਸੀਂ ਫਿਰ ਵੀ ਕਲੀਅਰ ਨਹੀਂ ਇਸ ਗੱਲ ਨੂੰ ਕਰਦੇ ਕਿਉਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਦੀ ਜੋ ਕਾਰਵਾਈ ਬਣਦੀ ਆ ਪੁਲਿਸ ਕਰੇ ਪਹਿਲਾਂ ਬੰਦੇ ਕਲੀਅਰ ਹੋਣ ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਆ ਉਹ ਤੁਸੀਂ ਰਾਤ ਨੂੰ ਕਿੰਨੇ ਵਜੇ ਖੜੀ ਕੀਤੀ ਹੈ ਕਿੰਨੇ ਵਜੇ ਖੜੀ ਕੀਤੀ ਭਾਜੀ ਸਾਡੀ ਗੱਡੀ ਇੱਥੇ ਹੀ ਰਹਿੰਦੀ ਖੜੀ ਕੱਲ ਲੈ ਕੇ ਵੀ ਗਏ ਸੀ ਕਿਤੇ ਨਹੀਂ ਕਿਤੇ ਨਹੀਂ ਲੈ ਗਿਆ ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਸਾਡੀ ਗੱਡੀ ਖੜੀ ਰਹਿੰਦੀ ਆ ਅੱਛਾ ਬਕਾਇਦਾ ਕਿਸੇ ਨੇ ਪੂਰੀ ਪਲੈਨਿੰਗ ਕੀਤੀ ਅੱਛਾ ਇੱਥੋਂ ਲਾਗੇ ਚਾਗੇ ਹੋਈ ਕਿਸੇ ਨੇ ਪਲੈਨਿੰਗ ਕੀਤੀ ਤੇ ਲਾਗੇ ਚਾਗੇ ਸਾਰਾ ਵੇਖਿਆ ਕਿ ਗੱਡੀ ਖੜੀ ਰਹਿੰਦੀ ਆ ਕਿੰਨੇ ਵਜੇ ਖੜੀ ਰਹਿੰਦੀ ਆ ਹਨਾ ਤੇ ਕਿੰਨੇ ਵਜੇ ਖੜੀ ਰਹਿੰਦੀ ਆ ਤੇ ਇਹ ਸਾਰੇ ਮੁਹੱਲੇ ਵਾਲੇ ਕਿੰਨੇ ਵਜੇ ਸੌ ਜਾਂਦੇ ਆ ਕੀ ਗੱਲਬਾਤ ਆ ਤੇ ਤੁਹਾਨੂੰ ਕਿਸ ਸਮੇਂ ਪਤਾ ਲੱਗਾ ਕਿ ਸਾਡੀ ਗੱਡੀ ਨੂੰ ਭਾਜੀ ਪੂਰੇ 2:04 ਤੇ ਹਨਾ ਇਹ ਗੱਡੀ ਉਹਨਾਂ ਨੇ ਪਹਿਲਾਂ ਇੱਥੋਂ ਪਿਛਲਾ ਸ਼ੀਸ਼ਾ ਤੋੜਿਆ ਉਸ ਤੋਂ ਬਾਅਦ ਬਕਾਇਦਾ ਨਾਲ ਪੈਟਰੋਲ ਦੀ ਬੋਤਲ ਲੈ ਕੇ ਆਏ ਅੱਛਾ ਪੈਟਰੋਲ ਦੀ ਬੋਤਲ ਵੀ ਵਿੱਚ ਹੈ ਡੱਬੀ ਵੀ ਇੱਥੋਂ ਲੱਭੀ ਸਾਨੂੰ ਆ ਪੈਟਰੋਲ ਦੀ ਬੋਤਲ ਵੀ ਲੱਭੀ ਕਿਸੇ ਰੰਜਿਸ਼ ਰੁੰਜਿਸ਼ ਵੀ ਹੈ ਕਿਸੇ ਰੰਜਿਸ਼ ਵੀ ਹੈ ਤੁਹਾਡੀ ਕਿਸੇ ਰੰਜਿਸ਼ ਕਿਸੇ ਨਾਲ ਰੰਜਿਸ਼ ਨਹੀਂ ਆ ਅਸੀਂ ਕਲਾਕਾਰ ਕਾਰਨ ਕੀ ਸਮਝਦੇ ਹੋ ਇਸ ਕਾਰਨ ਭਾਜੀ ਪਤਾ ਨਹੀਂ ਸਾਨੂੰ ਲੱਗਣ ਦੇ ਹਜੇ ਤੱਕ ਕਲੀਅਰ ਹੀ ਨਹੀਂ ਹੋਣ ਦਿਆ ਕਿ ਕੀ ਵਜ੍ਹਾ ਇਸ ਗੱਲ ਦੀ ਸਾਨੂੰ ਪਤਾ ਹੀ ਨਹੀਂ ਲੱਗਣ ਦਿਆ ਕੋਈ ਸੀਸੀਟੀਵੀ ਵਗੈਰਾ ਆਈ ਪੂਰੀ ਮੌਕੇ ਦੀ ਸੀਸੀਟੀਵੀ ਆਈ ਭਾਜੀ ਉਹਦੇ ਵਿੱਚ ਕੀ ਦਿਖਦਾ ਪਿਆ ਉਹਦੇ ਵਿੱਚ ਭਾਜੀ ਇੱਕ ਐਕਟਿਵਾ ਤੇ ਇੱਕ ਬਾਈਕ ਆ ਦੋ ਜਣੇ ਦੋਵੇਂ ਜਣੇ ਉਹਨਾਂ ਦੇ ਮਤਲਬ ਚਾਰ ਜਣੇ ਟੋਟਲ ਇਧਰੋਂ ਦੀ ਆਏ ਇਧਰੋਂ ਦੀ ਆ ਕੇ ਦੋ ਜਣੇ ਨੇ ਵਾਹੀਕਲ ਆਪਣੇ ਨਕਾਬ ਨਕਾਬ ਬੰਨੇ ਬੇਨਕਾਬ ਬੇਝਿਜਕ ਬੇਝਿਜਕ ਬੇਨਕਾਬ ਬਿਨਾਂ ਡਰ ਤੋਂ ਆਏ ਇਧਰੋਂ ਆ ਕੇ ਉਹਨਾਂ ਨੇ ਆਪਣੇ ਵਾਹੀਕਲ ਉੱਥੇ ਲਾਏ ਸਟਾਰਟ ਕਰਕੇ ਰੱਖੇ ਕਿ ਭੱਜਣਾ ਪੈਣਾ ਜਾਂ ਕੀ ਕਰਨਾ ਪੈਣਾ ਦੋਵਾਂ ਜਣਿਆਂ ਨੇ ਉੱਥੇ ਵਾਹੀਕਲ ਸਟਾਰਟ ਕੀਤੇ ਉਹ ਜਿਹੜਾ ਕੈਮਰਾ ਲੱਗਾ ਹਜੇ ਇਹ ਕੈਮਰੇ ਦੀ ਸਾਨੂੰ ਫੋਟੋਜ਼ ਨਹੀਂ ਮਿਲ ਰਹੀ ਕਿਉਂਕਿ ਗਰਾਊਂਡ ਬੰਦ ਹੈ ਹਜੇ ਇਸ ਕੈਮਰੇ ਤੋਂ ਕਲੀਅਰ ਦਿਖਾ ਸਕਦੇ ਹੋ ਇੱਕ ਵੀਡੀਓ ਜਿਹੜੀ ਆ ਸੀਸੀਟੀਵੀ ਤੇ ਦਿਖਾਇਓ ਜਰਾ ਇਸ ਕੈਮਰੇ ਤੋਂ ਸਾਨੂੰ ਕਲੀਅਰ ਹੋਏਗਾ ਕਿ ਕੀ ਆ ਕੀ ਨਹੀਂ ਸਾਰੇ 100 ਕੈਮਰਾ ਪਿਆ ਉਹ ਕੈਮਰੇ ਦਾ ਸਾਨੂੰ ਜਿੱਦਾਂ ਪਤਾ ਲੱਗਦਾ ਭਾਜੀ ਦੋ ਜਣਿਆਂ ਨੇ ਵਾਹੀਕਲ ਉੱਥੇ ਰੱਖੇ ਆਪਣੇ ਸਟਾਰਟ ਦੋ ਜਣੇ ਆਏ ਮਤਲਬ ਮਿਹਨਤ ਦੀ ਕਮਾਈ ਢਾਡੀ ਹੁਣ ਪਾਣੀ ਹੋ ਗਈ ਖਤਮ ਹੋ ਗਈ ਪਲੀਜ਼ ਮੈਂ ਕਹਿੰਦਾ ਇੱਕ ਵਾਰੀ ਦਿਖਾਓ ਇਹਨਾਂ ਨੂੰ ਪਾਣੀ ਆ ਦੇਖੋ ਤੁਸੀਂ ਇਦਾਂ ਕਰੀਦਾ ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ ਕੀ ਸਰਕਾਰ ਤੋਂ ਅਸੀਂ ਕੀ ਉਮੀਦ ਰੱਖਾਂਗੇ ਪੁਲਿਸ ਸੱਦੀ ਤੁਸੀਂ ਮੌਕੇ ਤੇ ਭਾਜੀ ਮੌਕੇ ਦੇ ਅਸੀਂ ਪੁਲਿਸ ਨੂੰ ਰਿਪੋਰਟ ਕਰਕੇ ਆਏ ਪੁਲਿਸ ਆਈ ਵੀ ਪੁਲਿਸ ਨੇ ਬਕਾਇਦਾ ਸਾਰਾ ਕੁਝ ਜਾਂਚ ਕੀਤਾ ਇਹਦਾ ਪੁਲਿਸ ਨੇ ਜੋ ਸੀਸੀਟੀਵੀ ਜਿਹੜੇ ਰਾਹ 'ਚ ਅਸੀਂ ਦੱਸੇ ਸੀ ਜਿਹੜੇ ਖੁਲਵਾ ਸਕਦੇ ਸੀ ਉਸ ਟਾਈਮ ਉਹ ਵੀ ਚੈੱਕ ਕੀਤੇ ਤੇ ਗਏ ਕਿੱਧਰ ਨੂੰ ਆ ਭਾਜੀ ਇਧਰੋਂ ਆਏ ਉਹ ਇਧਰੋਂ ਮੇਨ ਰੋਡ ਮਤਲਬ ਮੇਨ ਰੋਡ ਨੂੰ ਚੱਲ ਮੇਨ ਰੋਡ ਨੂੰ ਗਿਆ ਤੇ ਕੋਈ ਸੀਸੀਟੀਵੀ ਦਿਖਾ ਦਿਓ ਇੱਕ ਵਾਰ